ਹੈਪੀ ਜੈਪਾ ਅੰਬੇਡਕਰ ਮਿਸ਼ਨ ਨੂੰ ਚੱਕਲ ਦੇਖਦੇ ਸਾਰੇ ਸੱਜਣਾ ਮਿੱਤਰਾਂ ਦਾ ਤਹਿ ਦਿਲੋਂ ਧੰਨਵਾਦ। ਜਦਕਿ ਆਪਾਂ ਜਾਣਦੇ ਹਾਂ ਕਿ ਕੋਰੋਨਾ ਵਾਇਰਸ ਵਰਗੀ ਮਹਾਮਾਰੀ ਚੱਲਦੇ ਚੱਲਣ ਦੇ ਬਾਵਜੂਦ ਵੀ ਤੇ ਭਾਰਤ ਵਿੱਚ ਹੀ ਪੰਜਾਬ ਪੁਲਿਸ ਡਾਕਟਰ ਤੇ ਸਾਡੇ ਸਫਾਈ ਕਰਮਚਾਰੀ ਆਪਣੀ ਬਤੌਰ ਸੇਵਾ ਨਿਭਾ ਰਹੇ ਹਨ ਤੇ ਅੱਜ ਮਨੁੱਖੀ ਅਧਿਕਾਰ ਮੰਚ ਵੱਲੋਂ ਮਿਊਨਿਸਪਲ ਕੌਂਸਲ ਕਮਲੋਹ ਦੇ ਸਫਾਈ ਕਰਮਚਾਰੀਆਂ ਨੂੰ ਇਨਾਮ ਤੇ ਸਮਾਰੋਹ ਵੰਡੇ ਗਏ। ਆਓ ਅਸੀਂ ਗੱਲਬਾਤ ਕਰਦੇ ਹਾਂ ਸਾਡੇ ਪੰਜਾਬ ਪ੍ਰਧਾਨ ਜੀ ਨਾਲ। ਮੈਂ ਹਰਭਜਨ ਸਿੰਘ ਦੁੱਲਵਾ ਮਨੁੱਖੀ ਅਧਿਕਾਰ ਮੰਚ ਪੰਜਾਬ ਪ੍ਰਧਾਨ ਅੱਜ ਸਾਡੇ ਮਲੋ ਹਲਕੇ ਦੇ ਵਿੱਚ ਸਾਡੇ ਬਿੱਲੂ ਮਸਾਲ ਜੀ ਸਰਦਾਰ ਦਰਬਾਰਾ ਸਿੰਘ ਜੀ ਸਰਦਾਰ ਗੁਰਨਾਮ ਸਿੰਘ ਜੀ ਨੇ ਅੱਜ ਮਨੁੱਖੀ ਅਧਿਕਾਰ ਮੰਚ ਵੱਲੋਂ ਜਿਹੜਾ ਸਫਾਈ ਕਰਮਚਾਰੀਆਂ ਦਾ ਇੱਕ ਮਾਣ ਸਨਮਾਨ ਕਰਿਆ ਉਹਨਾਂ ਨੇ ਆਪਣੇ ਮੁਖਾਰਵਿੰਦ ਤੋਂ ਵੀ ਦੱਸਿਆ ਵੀ ਜਿਹੜੇ ਕਿ ਸਾਡੇ ਮਲੋਹ ਦੇ ਵਿੱਚ ਕੋਈ ਵੀ ਸੀਵਰੇਜ ਬੰਦ ਨਹੀਂ ਔਰ ਕਿਸੇ ਵੀ ਕਿਸਮ ਦਾ ਕੋਈ ਕਿਤੇ ਤੁਹਾਨੂੰ ਪਾਣੀ ਦਾ ਤੁਪਕਾ ਨਹੀਂ ਮਿਲੂਗਾ। ਸਫਾਈ ਦਾ ਪੂਰਾ ਪ੍ਰਬੰਧ ਆ ਤਾਂ ਕਿ ਜਿਹੜੀ ਅੱਜ ਪੂਰੇ ਦੇਸ਼ ਵਿੱਚ ਪੂਰੇ ਵਰਲਡ ਵਿੱਚ ਕਰੋਨਾ ਦੀ ਮਹਾਮਾਰੀ ਦਾ ਬੜਾ ਇੱਕ ਕਹਿਰ ਕੁਦਰਤ ਵੱਲੋਂ ਕਹਿਰ ਟੁੱਟਿਆ ਤਾਂ ਉਸ ਦੇ ਦੌਰਾਨ ਅੱਜ ਜਿਹੜੀ ਕਿ ਲੜਾਈ ਕਰੋਨਾ ਦੇ ਅੱਜ ਲੜ ਰਹੇ ਹਾਂ ਮੈਡੀਕਲ ਅਫੀਸਰ ਪੁਲਿਸ ਮੁਲਾਜ਼ਮ ਔਰ ਸਫਾਈ ਕਰਮਚਾਰੀ ਲੜਦੇ ਹਾਂ ਤਾਂ ਕਿ ਅੱਜ ਜਿਹੜਾ ਸਾਡਾ ਇੱਥੇ ਆਉਣ ਦਾ ਔਰ ਇਹਨਾਂ ਦਾ ਮਾਣ ਸਨਮਾਨ ਕੀਤਾ ਉੱਥੇ ਅਸੀਂ ਸਰਕਾਰ ਕੋਲੋਂ ਮੰਗ ਵੀ ਕਰਦੇ ਹਾਂ ਵੀ ਇਹਨਾਂ ਦਾ ਜੋ ਬਣਦਾ ਮਾਣ ਸਨਮਾਨ ਸਰਕਾਰ ਕੋਲੋਂ ਬਣਦਾ ਜਿਹੜੇ ਕਿ ਡੇਲੀ ਬੇਸ 'ਤੇ ਇੱਕ ਕੱਚੇ ਤੌਰ 'ਤੇ ਕੰਮ ਕਰ ਰਹੇ ਹਾਂ ਤਾਂ ਇਹਨਾਂ ਨੂੰ ਪੱਕਾ ਕੀਤਾ ਜਾਵੇ। ਇਹ ਸਾਡੀ ਪੁਰਜ਼ੋਰ ਅਪੀਲ ਅਤੇ ਮੰਗ ਆ ਮਨੁੱਖ ਅਧਿਕਾਰ ਮੰਚ ਦੀ ਤਾਂ ਕਿ ਇਹਨਾਂ ਦੀ ਬਣਦਾ ਮਾਣ ਸਨਮਾਨ ਜਿਹੜੀ ਇਹ ਕੰਮ ਕਰ ਰਹੇ ਹਾਂ ਤਾਂ ਕੋਈ ਕੰਮ ਨਹੀਂ ਕਰ ਸਕਦਾ। ਜਦੋਂ ਕੋਈ ਲੰਘਦਾ ਕੋਲ ਦੀ ਉਹ ਮੂੰਹ ਬੰਦ ਕਰਕੇ ਲੰਘਦਾ ਕਿ ਉਸ ਪੈਪਾਂ ਦੇ ਵਿੱਚੋਂ ਗੰਦ ਬਾਹਰ ਕੱਢਦੇ ਹਾਂ ਤਾਂ ਕਿ ਮੈਂ ਅੱਜ ਦੇ ਜਿਹੜਾ ਇਹ ਇੱਥੇ ਪਹੁੰਚਣ 'ਤੇ ਔਰ ਇਹਦਾ ਜਿਹੜਾ ਕਿ ਕਰਮਚਾਰੀ ਸਫਾਈ ਕਰਮਚਾਰੀਆਂ ਦਾ ਸਨਮਾਨ ਕਰਨ ਦੇ ਮਨੁੱਖੀ ਅਧਿਕਾਰ ਮੰਚ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੈ ਪੀ ਜੈ ਭਾਰਤ। ਮੈਂ ਰਘਵੀਰ ਸਿੰਘ ਵਾਲਾ ਚੇਅਰਮੈਨ ਮਨੁੱਖੀ ਅਧਿਕਾਰ ਮੰਚ ਇੰਡੀਆ। ਅੱਜ ਮਲੋਹ ਵਿਖੇ ਸਫਾਈ ਕਰਮਚਾਰੀਆਂ ਦਾ ਸਨਮਾਨ ਕੀਤਾ ਜਿਹਦੇ ਵਿੱਚ ਬਿੱਲੂ ਮਸਾਲ ਜੀ ਸਾਡੇ ਦਲਵਾਰਾ ਸਿੰਘ ਗੁਰਨਾਮ ਸਿੰਘ ਜੀ ਸਮੁੱਚੀ ਟੀਮ ਸਾਡੇ ਦੁਲੂਆ ਸਾਹਿਬ ਕਲਵੰਤ ਜੀ ਬਿੱਟੂ ਬਾਬਾ ਜੀ ਅਤੇ ਹੋਰ ਜਿੰਨੇ ਜ਼ਿੰਮੇਵਾਰ ਸਾਥੀ ਨੇ ਸਾਡੇ ਵੱਲੋਂ ਸਾਰਿਆਂ ਨੂੰ ਨਵਾਜਿਆ ਗਿਆ ਤਾਂ ਕਿ ਇਹਨਾਂ ਦੀ ਬਹੁਤ ਬੜੀ ਸੇਵਾ ਕਿਉਂ ਜੇ ਸਫਾਈ ਨਾ ਹੋਵੇ ਤਾਂ ਕਰੋਨਾ ਹੋਰ ਵੱਧ ਸਕਦੀ ਹੈ। ਜਿਹੜੇ ਪੁਲਿਸ ਕਰਮਚਾਰੀ ਨੇ ਬੜੀ 24 ਘੰਟੇ ਡਿਊਟੀ ਨਿਭਾ ਰਹੇ ਨੇ ਸਾਡੇ ਡਾਕਟਰ ਵੀਰ ਜਿਹੜੇ ਮੈਡੀਕਲ ਦੇਖ ਕੇ ਜਾਂ ਆਪਣੀ ਡਿਊਟੀਆਂ ਨਿਭਾ ਰਹੇ ਨੇ ਤਿੰਨ ਜਿਹੜੇ ਸਾਥੀ ਨੇ ਡਾਕਟਰ ਸਫਾਈ ਕਰਮਚਾਰੀ ਅਤੇ ਪੁਲਿਸ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਆਪਣੇ ਵੱਲੋਂ ਦਿੱਤੀਆਂ ਧਿਆਈਆਂ ਤੁਹਾਨੂੰ ਧੰਨਵਾਦ ਹੀ ਕਰਦੇ ਹਾਂ ਔਰ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਬਣਦਾ ਸਮਾਨ ਕੀਤਾ ਜਾਵੇ। ਜਿਵੇਂ ਕੱਚੇ ਮੁਲਾਜ਼ਮ ਨੇ ਇਹਨਾਂ ਨੂੰ ਪੱਕੇ ਕੀਤਾ ਜਾਂਦਾ ਹੌਸਲਾ ਵਾਜੂ ਕਿਉਂਕਿ ਕਰੋਨਾ ਦੀ ਜਿਹੜੀ ਮਾਰ ਵੱਢਦੇ ਪਈ ਹੈ ਪੰਜਾਬ 'ਚ ਬਹੁਤ ਘੱਟ ਹੈ। ਇਹਨਾਂ ਤਿੰਨਾਂ ਜਿਹੜੇ ਜੁੰਟ ਨੇ ਸਫਾਈ ਕਰਮਚਾਰੀ ਪੁਲਿਸ ਮੁਲਾਜ਼ਮ ਵੀਰ ਅਤੇ ਜਿਹੜੇ ਡਾਕਟਰ ਵੀਰ ਇਹਨਾਂ ਕਰਕੇ ਸਾਡਾ ਜਿਹੜਾ ਪੰਜਾਬ ਅਤੇ ਭਾਰਤ ਬਚਿਆ ਹੋਇਆ। ਬਹੁਤ ਘੱਟ ਜਿਹੜੇ ਸਾਡੇ ਲੋਕਾਂ ਦੀ ਇੱਥੇ ਮੌਤ ਹੋਈ ਹੈ ਔਰ ਕੁਛ ਘੱਟ ਅਮਰੀਕਾ ਕਨੇਡਾ ਜਪਾਨ ਇਟਲੀ ਨਾਲ ਸਾਡਾ ਜਿਹੜਾ ਪੰਜਾਬ ਅਤੇ ਭਾਰਤ ਬਹੁਤ ਅੱਗੇ ਇਹਨਾਂ ਦਾ ਇਹਦੀ ਦੇਣ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੈ ਭੀਮ ਜੈ ਭਾਰਤ। ਜ਼ਿਲ੍ਹਾ ਪ੍ਰਧਾਨ ਜੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੀ ਦੁਨੀਆ ਜੋ ਅੱਜ ਇਸ ਕਰੋਨਾ ਵਾਇਰਸ ਬਿਮਾਰੀ ਦੀ ਭਿਆਨਕ ਬਿਮਾਰੀ ਦਾ ਸ਼ਿਕਾਰ ਹੋਈਆਂ ਨੇ ਅਤੇ ਅੱਜ ਦੀ ਮੀਟਿੰਗ ਹੈ ਜਿਹੜੀ ਜੋ ਸਾਡੇ ਫਤਿਹਗੜ੍ਹ ਜ਼ਿਲ੍ਹਾ ਦਾ ਪ੍ਰਧਾਨ ਹੋਣ ਦੇ ਨਾਤੇ ਸਰਦਾਰ ਜਸਵਿੰਦਰ ਸਿੰਘ ਫਤਿਹਗੜ੍ਹ ਸਾਹਿਬ ਮਨੁੱਖੀ ਅਧਿਕਾਰ ਮੰਚ ਦੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਅੱਜ ਅਮਲੋਹ ਦੇ ਵਿੱਚ ਜੋ ਸਾਡੇ ਸਫਾਈ ਕਰਮਚਾਰੀ ਨੇ ਇਹਨਾਂ ਦਾ ਮਾਣ ਸਨਮਾਨ ਕੀਤਾ ਗਿਆ। ਇਹਨਾਂ ਦਾ ਬਣਦਾ ਮਾਣ ਸਨਮਾਨ ਮੈਂ ਕਹਿੰਦਾ ਗੌਰਮੈਂਟ ਵੱਲੋਂ ਵੀ ਮੈਂ ਇਹੀ ਅਪੀਲ ਕਰਦਾ ਵੀ ਜਿਹੜੇ ਇਹ ਕੱਚੇ ਆਪਣੇ ਕੱਚੀਆਂ ਪੋਸਟਾਂ 'ਤੇ ਇਹਨਾਂ ਨੂੰ ਪੱਕੇ ਕੀਤਾ ਜਾਵੇ ਤਾਂ ਜੋ ਇਹ ਉਸ ਜੰਗ ਨਾਲ ਜੂਝ ਰਹੇ ਨੇ ਉਹ ਜੰਗ ਹੈ ਇਹ ਜਿਹੜੀ ਜੰਗ ਨੂੰ ਕੋਈ ਹੱਥ ਨਹੀਂ ਪਾਉਂਦਾ। ਜੇਕਰ ਸੜਕ 'ਤੇ ਆਪਣੇ ਗੰਦ ਪਿਆ ਤਾਂ ਸੜਕ ਸਾਫ਼ ਨਹੀਂ ਹੋਈ ਹੋਈ ਰੂੜੀ ਪਈ ਆ ਕੋਈ ਕਚਰਾ ਪਿਆ ਜਾਂ ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਪਈਆਂ ਨੇ ਪਰ ਕੋਈ ਲਵੇ ਦੀ ਨੱਕ ਬੰਦ ਮੂੰਹ ਬੰਦ ਕਰਕੇ ਲੰਘ ਜਾਂਦਾ ਪਰ ਇਹ ਉਹ ਕਰਮਚਾਰੀ ਨੇ ਜਿਹੜੇ ਆਪ ਆਪਣੇ ਹੱਥਾਂ ਦੇ ਨਾਲ ਦੇਸ਼ ਨੂੰ ਬਚਾਉਂਦੇ ਨੇ ਸਮਾਜ ਨੂੰ ਬਚਾਉਂਦੇ ਨੇ ਅਤੇ ਸਮਾਜ ਨੂੰ ਬਚਾ ਕੇ ਉਸ ਸਫਾਈ ਕਰਦੇ ਨੇ। ਇਹਨਾਂ ਦਾ ਬਣਦਾ ਹੱਕ ਜ਼ਰੂਰ ਮਿਲਣਾ ਚਾਹੀਦਾ ਅਤੇ ਇਹੋ ਜਿਹੀ ਭਿਆਨਕ ਬਿਮਾਰੀ ਤੋਂ ਤਾਂ ਹੀ ਅਸੀਂ ਬਚੇ ਹੋਏ ਹਾਂ। ਨਹੀਂ ਜਾ ਕੇ ਦੇਖੋ ਕਨੇਡਾ ਅਮੈਰੀਕਾ ਦੇ ਵਿੱਚ ਇਟਲੀ ਦੇ ਵਿੱਚ
ते इहो जी भयानक बीमारी ने इहो जिहा रूप धारण कर लिया जिहड़े लखां दी मौत हो चुकी है, लखां अज वेंटीलेटरां ते पए ने। अज यही मैं जोरदार अपील करदा हां।